دعائے بارش کائنات تھوڑے ٹرایا قبول فرما. میرے بھائیوں کا ایک پرخلوص اہتمام بارواں شہنشاہ اپنی بارگاہ میں قبول فرما. حسین بادشاہ تو صدا سلامت رکھی. اللہ حسین بادشاہ دے صدقے تو ساکو کہیں دا محتاج نہ کرے. جو مومن مومنات بیمار ہیں مالک صحت دے. مرحومین دے اللہ پاک درجات بلند فرما. بالخصوص طلعت شاہ جی دے جملہ مرحومین دے ذکر پاک دے صدقے اللہ پاک درجات بلند فرما. مالک نال بچوں دے نال بھراواں دے نال دوستاں دے نال سات پنڈاں دے طلعت شاہ جی کو بستہ رکھے. ہمیشہ آباد ہو. خصوصی دعا ہے بھائی اسناد شاہ جی، وکیل صاحب، جعفری صاحب، میاں صاحب، جتنے دوست بھائی جان بھائی دے آئے ہوئے ہیں، مالک انہاں دی زندگی دراز فرماوے، مالک انہاں دے بچوں دی زندگی دراز فرماوے. تسا ہمیشہ وستے رہو. پڑھ سکتے ہو تو ایک سلوات پڑھو. اللہ تو وسطہ رکھے. بابا صاحب، بابا جی آ گئے ہو. آج نہ ہوئے تو جنگ پوئے. سلوات سارے اچھی آواز نال پڑھو. بسم اللہ. ٹھیک پڑھ لینا. اجن قصیدہ نال نہ رجا. تم اچھی سلوات پڑھو سارے. أعوذ بالله السميع العليم من الشيطان اللعين الرجيم. بسم الله الرحمن الرحيم. سلام I'm not gonna be a bad guy.
ਸਖਾਵਤ ਵੀ ਪੜ੍ਹਨਾ ਹੈ, ਜੂਲਾ ਪਾਕ ਵੀ ਬਰਾਮਦ ਹੋਣਾ ਹੈ। ਟਾਈਮ ਥੋੜ੍ਹਾ ਹੈ, ਸ਼ਾਮ ਥੀ ਗਈ। ਦਰਜਾਤ ਬੁਲੰਦੋ ਮਨ ਮੇਰੇ ਕਿਬਲਾ ਉਸਤਾਦ ਮੁਹਤਰਮ ਮੌਲਵੀ ਮੁਰੀਦ ਅੱਬਾਸ ਲੰਗਾਹਾ, ਉਹ ਫਰਮੈਂਦੇ ਹਨ ਹਰ ਮਜਲਿਸ ਦਾ ਇਖਤਤਾਮ ਵਕਤ ਨਾਲ ਕਰੋ, ਕਹੇ ਸ਼ਰੀਫ ਜ਼ਾਦੀ ਕੋ ਰਸਤੇ ਤੋਂ ਸ਼ਾਮ ਨਾ ਹੋਵੇ। ਬੇ ਵਕਤ ਰੋਲਮੋਈਆਂ ਸਿਰਫ ਰਸੂਲ ਦੀਆਂ ਨਹੀਂ। ਇਸ ਵਾਸਤੇ ਥੋੜ੍ਹਾ ਪੜ੍ਹਨਾ ਚਾਹੁੰਦਾ। ਸ਼ਾਹਜ਼ਾਦੇ ਬਾਗ ਦਾ ਬੰਦ ਸ਼ੁਰੂ ਹੋ ਗਿਆ, ਮੈਂ ਨਹੀਂ ਪਤਾ ਕੋਈ ਪੜ੍ਹ ਗਈਏ ਨਹੀਂ ਪੜ੍ਹ ਗਿਆ। ਨਾਤਿਕ ਦਾ ਕਿੱਸਾ ਹੈ, ਪੁਰਾਣਾ ਬਾਬਾ ਜੀ ਹੁੰਦਾ ਨਹੀਂ। ਹਾਸ਼ਮੀਆਂ ਤੋਂ ਪਹਿਲਾ ਸ਼ਹੀਦ ਅਲੀ ਅਕਬਰ, ਕਰਬਲਾ ਦਾ ਮੀਆਂ ਜੀ ਪਹਿਲਾ ਸ਼ਹੀਦ ਨਹੀਂ, ਹਾਸ਼ਮੀਆਂ ਤੋਂ ਪਹਿਲਾ ਸ਼ਹੀਦ ਹੈ ਬਾਬਾ ਜੀ। ਹਾਸ਼ਮੀ ਬਹੁਤ ਸਾਰੇ, ਜੇਕੂ ਬਾਦਸ਼ਾਹ ਇਮਾਮ ਹੁਸੈਨ ਹੁਕਮ ਦੇਵਿਆ, ਉਹ ਸਰ ਹਾਜ਼ਰ ਕੀਤੀ ਖੜਾਈ ਬਤੂਲ ਦੇ ਪੁੱਤਰ ਤੋਂ। ਪਿਆਰਾ ਜੋ ਇਤਨਾ ਪਹਿਲੇ ਅਕਬਰ ਕੋ ਭੇਜਾ ਕਿਉਂ ਇਸ ਸਾਦਾਤ ਕਸਰਤ ਨਾਲ ਬੈਠੇ ਹੋ, ਮੇਰੀ ਫਿਕਰ ਦੇ ਮੁਤਾਬਿਕ ਹੁਸੈਨ ਉਪਵਾ ਦਿਨ ਦੇ ਕੋ ਮੰਗਣ ਦਾ ਰਾਹ ਨਾ ਆਵੇ। ਜਿਹੜਾ ਸਿਰਫ ਅਦਾ ਕਰੇ ਉਪਵਾ ਦਿਨ ਹੁਸੈਨ, ਹੋ ਸਕਦਾ ਹੈ ਬਾਬਾ ਜੀ ਅਲੀ ਅਕਬਰ ਕੋ ਨਾ ਭੇਜੇਂਦੇ, ਕਹਿ ਬਾਏ ਹਾਸ਼ਮੀ ਕੋ ਭੇਜੇਂਦੇ, ਤੇ ਵਕਤ ਬਾਦਸ਼ਾਹ ਕੋ ਫਰਮਾਉਣਾ ਪਵਿਆ ਹੁਣ ਤੂੰ ਬਣ, ਹੁਣ ਤੂੰ ਬਣ, ਹੁਣ ਤੂੰ ਬਣ। ਮਜਲਿਸ ਦੀ ਇੱਜ਼ਤ ਦੀ ਕਸਮ ਹੈ, ਅਕਬਰ ਤੋਂ ਬਾਅਦ ਹੁਸੈਨ ਕਹੇ ਕੋ ਨਹੀਂ ਆਖਾ ਤੂੰ ਬਣ। ਏਕਾ ਦਾਈ ਮੈਂ ਕੋ ਭੇਜ, ਪਿਆ ਦਾਈ ਮੈਂ ਕੋ ਭੇਜ। ਬਾਦਸ਼ਾਹ ਫਰਮਾਉਂਦੇ ਹਨ ਮਰਨ ਵਾਸਤੇ ਇਤਨੇ ਉਬਾਹਲੇ ਕਿਉਂ ਹੋ, ਰੋ ਕੇ ਅਰਜ਼ ਕਰਦੇ ਹਨ ਅਲੀ ਅਕਬਰ ਤੋਂ ਬਾਅਦ ਮਰਨਾ ਸੌਖਾ ਹੈ ਜੀਉਣਾ ਔਖਾ ਹੈ।
کیا بات ہے، ساس میرے سے دیا گئے مالک بھائی مختار شاہ جی، بھائی ذوالفقار، بھائی بابر، طلعت، مالک انہوں دیا زندگی دراز کرے، شان بیٹا مالک زندگی دراز کرے، مالک بھائی شوکت دے درجات بلند فرماوے، جتنے آئے ہو علی اکبر دی نہ لائن دے صدقے تہاڈے بچڑے جیون، فقط ایک جملہ، 57 سال دا بڈھڑا پی ہوئے جڑے سوار بیٹھے ہو خیام تو بابا جی دو جھڑ ڈبے اتھائی کھڑا ہے پیو اتھائی جنگ ودا کریں دے 18 سال دا کڑیل جوان نبی دی شکل آلا پوتر حسین دا با مختار شاہ جی ایک ظالم ہے جنہ نام حسین بن نمیر علیہ لان والعذاب ان شہزاد پاک کو نیزہ مارے کنڈا لے پاس نکلا جگر چوئے ویسے 3 ظالم ہیں جنہ ابن زیاد دے سامنے آکے ایک آدھائی محلہ ہے بھی آدھائی محلہ ہے زیادہ اتفاق اسے ملاؤں نہ لے نیزے لگن تو بعد پہلے امامہ جھنس پا مہدی شاہ جی وقت شہزاد کل تلوار جھنیے شہزاد پاک نہ سجے جھڑائے نہ کھبے گھوڑے دے گل بھائی با کیا دے خیمہ دے نیڑے گھنجولو میرا بابا بڑھ رہے ہیں میں تو جھولی چاہ کے دعا کروا تو سخص دے رہا ہوں سیدھا تھی بھائی میرے بچڑا عبادت خشوع خضوع نہ لوں دی تھکا بیٹھے بہر چلا بھائی میں کنا کہیں وہ کچھ نہیں آکھا رہا تیری جوانی ہوئے ایدہ پیار اسنا اکبر چٹی ڈاڑی آلے میرے دیکھو ہکو دفعہ کس بابا میں لہ گیا سیدادہ تسا شہزاد پاک دا جنازہ تابوت برامد کر دیو اس واسطے دو حرف میں آکھن لگا بابا میں چٹی ڈاڑی آلے سیدو ایدہ پیار اسنا اکبر پتر اکھا میں لہ گیا میاں جی حسین مٹی تے بہ کے سجے کھبے ہاتھ مار کے آدھے کتھاں لتھے ہیں ہر عزادار عزتدار ہوندا ہے جیڑا حسین کو امام مند ہے وہ ہے بھی عزتدار ساری مجلس سے سارے مہمان رجو تو سردار عباس سارے چھوٹے بھائی مالک زندگی اندر آ سکے ہائے اکبر کر کے جھن پوندن بابا جی یا علی کر کے اوکھی کھڑ دن میں جی مختلف علماء مختلف طریقے لکھن بھائی حسین آیا کی رہے ہیں کوئی یاد ہے انہیں جی میں 6 ماہ دا بچہ شروع دے کوئی یاد ہے ارکان دے باہر آئے میں اپنی سلیکی زبان جی دی تشریح ان کی دی حسین ان کو رہے جی میں نابینا قبرستان اٹھو دے حضورتان یہ قبرہ دا ویندہ ہو سے جمعہ رات یا جمعہ کو بنے ایک نابینا نال بھنوانے ان کو آپ کے تھوڑا دیا ٹور سارے ملک وچ میاں جی 3 اونچائیں بخاری سادات دی بابا جی کچھ بلوچ کچھ گل امام کچھ شیر شاہ جلا یہ جڑی ہن اگو میں قصہ پڑھنا ہے نا یہ اوتھا رسم ادا ہوندی ہے کوئی دسو دو تازیے بنائے ویندن دو ایک بادشاہ امام حسین دا جے کو رل مل کے مومن چاہیے مختار شاہ جی ایک شہزاد ہے علی اکبر دو تو کو صرف 18-20 سال دے جوان چاہیے ذاکر اگلی کہانی پڑھ دے ہائے جائے لو اتھا آن دے نا حسین اکبر کو پہنچ گیا ہو تازیان میں لہے دے نگل تازی پاک آپس سے
ਮੈਂ ਵੀ ਗੱਲ ਲਵੇ ਤੈਨੂੰ ਉਹੀ ਵੱਖਰਾ ਨਿਜ਼ਾਮ ਆਉਂਦਾ ਹੈ, ਵੱਖਰਾ ਕਿਰਿਆ ਆਉਂਦਾ ਹੈ। ਉਹ ਇੰਝ ਲੱਗਦਾ ਹੈ ਜੋ ਪਿਓ ਆਇਆ ਬੈਠੇ ਪੋਤਰ ਦੇ ਮਾਈਆਂ। 18ਵੇਂ ਕਦਮ ਤੇ ਬਾਬਾ ਜੀ ਬਾਦਸ਼ਾਹ ਇਮਾਮ ਹੁਸੈਨ ਪਹੁੰਚਣ, ਡਿੱਠਾ ਸਿੱਖ ਫਕੀਰ ਏ ਜਿਹਦੇ ਸੱਜੇ ਹੱਥ ਚ ਕਸ ਹੈ, ਸੱਤ ਪਿੰਡ ਸਦਾ ਤੇ ਗੱਠਿਨ ਕਸ ਉਹ ਬਰਤਨ ਆਉਂਦਾ ਜਿਹਦੇ ਫਕੀਰ ਕਦਾ ਕਰ ਹੈ। ਜਵਾਨ ਹਾਏ ਜਵਾਨ ਹਾਏ ਜਵਾਨ ਸੈਦ ਅੱਗੋਂ ਵਾਲੇ ਫਕੀਰ ਮੇਰਾ ਸਲਾਮ, ਸਰਚਾ ਕਹਿੰਦੇ ਅਮੀਰ ਮੇਰਾ ਸਲਾਮ, ਵਾਧਾ ਕਸ ਹਾਏ ਜਵਾਨ ਹੁਸੈਨ ਫਕੀਰ ਦਾ ਹੱਥ ਨੱਪ ਕਹਿੰਦਾ ਇਹਦਾ ਬਦਰ ਉਹਨੇ ਕੋਈ ਜਵਾਨ ਵਜਾ ਹੀ ਬੰਦਾ। ਫਕੀਰ ਹੁਸੈਨ ਦੇ ਪਾਸੇ ਦੇਖ ਕੇ ਕਹਿੰਦਾ ਮੈਂ ਤਾਂ ਨਹੀਂ ਸੈਦ ਅੱਗੋਂ ਤੈਨਾਂ ਨਹੀਂ ਰੋਂਦਾ ਕਿਉਂ ਆ ਦੇ ਤੂੰ ਸੱਚਾ ਹੈ ਤੈਂ ਡਿੱਠਾ ਜੋ ਨਾ ਹੁਸੈਨ ਸ਼ਕੀਨ ਨਾਲ ਆਖੀ ਮੇਰਾ ਨਹੀਂ ਕੋਈ ਦਲੀਲ ਰੱਖਦੇ ਆ ਤੇ ਇੱਥੋਂ ਵੱਡੀ ਕਿਹੜੀ ਦਲੀਲ ਹੋਵੇ ਜੀਦਾ ਨਹੀਂ ਹੁੰਦਾ। ਚੜ੍ਹਦੀ ਜਵਾਨੀ ਅਸ ਅੱਲਾ ਦੀ ਰਜ਼ਾ ਦੀ ਖਾਤਰ ਪੁੱਤਰ ਦੇ ਗਲ ਤੇ ਪਿਓ ਛੁਰੀ ਨਹੀਂ ਰੱਖੀ, ਬਾਬਾ ਜੀ ਫਕੀਰ ਆ ਤੇ ਰੱਖੀ ਅਸ ਹੁਸੈਨ ਦੇ ਸਮਾਨੇ ਤੂੰ ਸੋਹਣਾ ਹੀ ਯਾਕੂਬ ਦਾ ਯੂਸੁਫ 40 ਸਾਲ ਅੱਲਾ ਦੀ ਰਜ਼ਾ ਦੀ ਖਾਤਰ ਪਿਉ ਪੁੱਤਰ ਦਾ ਹੇਜਰ ਨਹੀਂ ਨਿਭਾਇਆ, ਫਕੀਰ ਆਦੇ ਨਿਭਾਇਆ ਹੁਸੈਨ ਆਦੇ ਬੇਪਰਵਾਹੀ ਨਾ ਕਰ ਮੈਨੂੰ ਰੇਖ ਮਤ ਮੈਂ ਸਾਬ ਰੋਵਾਂ ਮੈਂ ਨਾ ਨਿਸ਼ਾਨੀਆਂ ਤਾਂ ਮਿਲਾ। ਫਕੀਰ ਦੇ ਜਿਸਮ ਚ ਮੀਆਂ ਜੀ ਲਰਜ਼ ਹੈ, ਬਾਦਸ਼ਾਹ ਦੇ ਪਾਸੇ ਦੇਖ ਕੇ ਆਦੇ ਜਨਾਬ ਦੇ ਚਿਹਰੇ ਤੇ ਨਾ ਝੂਠ ਜੁੜਦਾ ਨਾ ਸਜਦਾ ਨਾ ਫਬਦਾ, ਆਪਣੇ ਤੌਰ ਤੇ ਮੁਤਮੈਨ ਕੋਈ ਨਾ ਜਨਾਬ ਦੀ ਜ਼ੁਬਾਨ ਤੇ ਯਕੀਨ ਹੈ। ਜੇ ਕੋ ਮੈਂ ਮਦਰ ਆਉਂਦਾ ਨਾ ਪਹਿਲੀ ਨਿਸ਼ਾਨੀ ਸਮੰਦ ਘੋੜੇ ਦਾ ਹਸਵਾਲ ਚਿੱਟੀ ਡਾਲੀ ਵਾਲੇ ਮੈਰੋ ਦੇਖ ਸੋ ਹੁਸੈਨ ਖੈਮਾ ਦੇ ਪਾਸੇ ਦੇਖ ਕੇ ਆਦੇ ਭੇਣ ਸਵਾਰ ਕਰਾਏ ਦੂਜੀ ਨਿਸ਼ਾਨੀ ਗੁਲਾਬੀ ਪੱਗ। ਬਾਦਸ਼ਾਹ ਫਰਮਾਨ ਜਵਾਨੀ ਦੀ ਮੌਤ ਆਈ ਮਾਵਾਂ ਡੂਆਂ ਉਹਨਾਂ ਰਲ ਕੇ ਬਧਾਈਏ। ਤੀਸਰੀ ਨਿਸ਼ਾਨੀ ਆਦਾਈ ਪਾਸੇ ਕੋਈ ਭੇਣ ਰਾਂਦੀ ਇਸ ਭੇਣੀ ਵਾਲੇ ਬੈਠੇ ਹੋ ਸੈਦਾ ਦੇ ਹਾਂ ਰਾਂਦੀ ਹੈ ਜਵਾਨੀ ਹੋ ਗਈ। ਚੌਥੀ ਨਿਸ਼ਾਨੀ ਫਕੀਰ ਆਦੇ ਉਹਦੇ ਚਿਹਰੇ ਤੇ ਨਕਾਬ ਆਈ ਹੁਸੈਨ ਫਕੀਰ ਦਾ ਹੱਥ ਨੱਪ ਕੇ ਤਾਂ ਨਹੀਂ ਗੱਲ ਹਿੱਕ ਕਰ ਯਾ ਆਖ ਸੋਹਣਾ ਹੈ ਯਾ ਆਖ ਚਿਹਰੇ ਤੇ ਨਕਾਬ ਆਈ ਆਦੇ ਯਕੀਨ ਕਰ ਗੱਲਾਂ ਡੂਹੇ ਸੱਚੀਆਂ ਸੈਦ ਅਦੇ ਤੈਂ ਕਿਵੇਂ ਡਿੱਠੇ ਫਕੀਰ ਆਦੇ ਟਿੱਬਾ ਡਿੱਠੇ ਹੀ ਸੈਦ ਅਦੇ ਤੈਂ ਇੱਕ ਦਫ਼ਾ ਡਿੱਠਾ ਹੋ ਸੀ ਮੈਂ ਇੱਥੋਂ ਦੀਦ ਹਟਾਈ ਕੋਈ ਨਹੀਂ ਤੁਹਾਨੂੰ ਸਮਝਣ ਦਾ ਸਦਕੇ ਬਤਵਾਰੀਆਂ ਜਵਾਨੀਆਂ ਸਲਾਮਤ ਹੋਵਣ ਯਕੀਨ ਕਰੇ ਹੱਥ ਬਹੁਤ ਸੋਹਣਾ ਹੈ ਮੈਂ ਆਪਣੇ ਆਪ ਨੂੰ ਆਖਿਆ ਜਾਂਦਾ ਹੱਥ ਇਹਦਾ ਸੋਹਣਾ ਅੱਲਾ ਜਾਣੇ ਆਪ ਅੱਜ ਮੈਂ ਅੱਗੋਂ ਵਾਲਾ ਹੀ ਘੋੜਾ ਰੋਕਿਆ ਮੈਂ ਪੈਰ ਚੁੰਮੇ ਮੇਰੇ ਕੋਲ ਕੁਛ ਸਵਾਲੀ ਹੈ ਮੈਂ ਆਖੇ ਹਾਂ ਤਾਂ ਮੰਗਦਾ ਮੈਂ ਕੋਈ ਅੱਗੇ ਜਿਹੜੀ ਸ਼ੈ ਮਰਜ਼ੀ ਆ ਗਈ ਮੰਗ ਅੱਲਾ ਦੀ ਕਾਇਨਾਤ ਦੀ ਸਾਰੇ ਤੋਂ ਵੱਡਾ ਤਾਂ ਤਾਂ ਕੋਈ ਨਹੀਂ ਅੱਜ ਮੈਂ ਪੇਰ ਚੋਂ ਕਿਹਾ ਕਿ ਹੋਰ ਕੁਝ ਨਾ ਮੰਗਦਾ ਹੂੰ ਭੇਣ ਦਾ ਵਾਸਤਾ ਹੀ ਜਿਹਦਾ ਨਾਂ ਵਾਲਾ ਚਾਹੀਦਾ ਚਿਹਰੇ ਤੋਂ ਨਕਾਬ ਨਾ ਅੱਜ ਅਮੀਰ ਆ ਜਿਹਦਾ ਚਿਹਰੇ ਤੋਂ ਨਕਾਬ ਲਹਾਇਆ ਸੀ ਨਾਮ ਦਾ ਉਸੇ ਮੁਹੰਮਦ ਮਦੀਨੇ ਆਲਾ ਉਹਦੀਆਂ ਸ਼ਕਲਾਂ ਸੋਹਣਾ ਗਿਰਿਆ ਜਵਾਨੀ ਹੋ ਗਈ
ਬਾਬਾ ਜੀ ਹੁਸੈਨਾ ਦੇ ਵਕਤ ਆਦਮ ਕੁੰਦ ਦੀ ਚੜ੍ਹਦੀ ਜਵਾਨੀ ਤੇ ਤਰਸ ਆਏ। ਮੈਂ ਆਖੋ ਸੋਹਣਾ ਲਾਡਾ ਦੁਸ਼ਮਣ ਨੀ ਲਾ ਤਾਦਾਦ ਤੂੰ ਇਕੱਲਾ। ਮੈਂ ਸੁਣਾ ਅੱਲਾ ਬਾਦਸ਼ਾਹ ਇਮਾਮ ਹੁਸੈਨ ਕੋ ਇੱਕ ਬਚੜਾ ਦਿੱਤਾ ਉਹ ਵੀ ਬਹੁਤ ਸੋਹਣਾ। ਇਸੇ ਪਾਸੇ ਮੁਹੰਮਦ ਦਾ ਮਦੀਨਾ ਹੈ ਜਿਹੜੇ ਪਾਸੇ ਤੇਰੀ ਭੈਣ ਰਹਿੰਦੀ ਹੈ। ਤੂੰ ਇਸੇ ਪਾਸੇ ਮੂੰਹ ਕਰ ਸ਼ਬੀਰ ਕੋ ਅਕਬਰ ਦੀ ਜਵਾਨੀ ਦਾ ਵਾਸਤਾ ਦੇ ਵੀ ਉਹ ਅਕਬਰ ਦਾ ਤੇਰੀ ਮਦਦ ਕਰੇ ਸੀ। ਹੋਵੇ ਮੋਮਿਨ ਬਾਵੇ ਮਜਲਿਸ ਵਿੱਚ ਪੜਾ ਲਈ ਅਕਬਰ ਰੋਵੇ ਨਹੀਂ। ਹੁਸੈਨ ਦੇ ਵਾਤਾ ਦੇ ਅਮੀਰ ਸਮਝ ਨਹੀਂ ਆਉਂਦੀ ਮੈਂ ਹੁਸੈਨ ਦਾ ਨਾਮ ਚਾਹੁੰਦਾ ਅਮੀਰ ਉਹ ਰੋਂਦਾ ਬਹੁਤ। ਮੈਂ ਬਿਸਮਿਲਲਾ ਕਰਾਂ ਬਾਬਾ ਹੁਸੈਨ ਦੇ ਵਾਤ ਆਦੇ ਮੈਂ ਉਹਦੇ ਹੋਂਟ ਰਿਟਣ ਸੁਰਖ ਹੈ। ਮੈਂ ਪੁੱਛਿਆ ਤਸੈ ਮੈਂ ਕੋਆ ਕਿ ਤਿੰਨ ਦਿਨ ਦਾ ਪਿਆਸਾ ਹੁਸੈਨ ਦੇ ਵਾਤ ਆਦੇ ਮੈਂ ਕਾਸਾ ਚਾ ਕੇ ਦਰਿਆ ਤੋਂ ਭੱਜ ਪੀਆਂ ਆਪਣੇ ਆਪ ਕੋ ਆਖਿਆ ਕਾਸਾ ਪੁਰਕਾਰੀ ਕੋ ਪਾਣੀ ਪਿਲਾ ਕਹਿਲੇ ਤੇ ਖੈਮੇ ਵੈਸੀ ਇਹਦਾ ਪੀਓ ਸੀ ਸਹੀ ਪੀਓ ਕੋ ਦੱਸੇ ਸੀ ਫਕੀਰ ਮੈਂ ਪਾਣੀ ਪਿਲਾਏ ਇਹਦਾ ਪੀਓ ਮੈਂ ਕੋ ਦੁਆ ਕਰੇ ਸੀ ਹੁਸੈਨ ਦੇ ਵਕਤ ਆਦੇ ਅਮੀਰਾ ਤੇ ਕੋ ਜਵਾਨ ਦੀ ਗੁਰਬਤ ਕਿਹੜੀ ਦੱਸਾਂ ਮੈਂ ਕੋ ਰੋਗਾ ਕਹਿ ਨਹੀਂ ਉਹ ਕੋ ਪੀਵਣ ਨਹੀਂ ਦੇ ਨੇਂਦਰ ਨਕਰੇ ਭਾਈ ਨੇਂਦਰ ਦਾ ਵੇਲੇ ਹੀ ਨਹੀਂ। ਹੁਸੈਨ ਦੇ ਵਕਤ ਆਦਮ ਕਾਸਪੁਰ ਕਰਕੇ ਬਹਿਰਾ ਉਹ ਸਾਹਮਣੇ ਵਾਲੇ ਟਿੱਬੇ ਤੇ ਪਹੁੰਚਾ ਅਮੀਰ ਆਏ ਗੱਲ ਅੱਧਾ ਘੰਟਾ ਪਹਿਲੇ ਦੀ ਮੈਂ ਇੱਥੇ ਹੀ ਪਹੁੰਚਾ ਜ਼ਮੀਨ ਵਿੱਚ ਸਲਸਲਾ ਆਏ ਮੈਂ ਰੋੜੀ ਖਾ ਗਈ ਹੁਸੈਨ ਆਦੇ ਕਿੱਥੇ ਆ ਆਦੇ ਉਹ ਸਾਹਮਣੇ ਵਾਲੇ ਟਿੱਬੇ ਤੇ ਆਇਆ ਜ਼ਮੀਨ ਵਿੱਚ ਸਲਸਲਾ ਆਏ ਸੈਯਦ ਆਦੇ ਉਸੇ ਵੇਲੇ ਬਰਛੀ ਲੱਗੀ ਹੈ। ਹੁਸੈਨ ਦੇ ਬਾਅਦ ਆਦੇ ਅੱਧਾ ਘੰਟਾ ਠੀਕ ਹੈ ਗੁਲੇਂਦਾ ਨਹੀਂ ਲੱਭਦਾ ਸੈਯਦਾਂ ਹੁਸੈਨ ਦਾ ਨਿੱਕਾ ਜਿਹਾ ਸਾਕੇਰਾ ਸ਼ਾਮ ਥੀ ਗਈ ਹੈ ਝੋਲੀ ਚਾਹ ਕੇ ਦੁਆ ਹੈ ਸ਼ਾਲਾ ਕੋਈ ਪੀਓ ਜਵਾਨ ਬੱਚੜੇ ਦੇ ਮਈਤ ਦੇ ਨਾਂ ਆਵੇ ਸਦਕਾ ਹੁਸੈਨ ਦੇ ਅਕਬਰ ਦਾ ਜਵਾਨੀ ਦਾ ਜਵਾਨ ਸੋਹਣੀ ਹਾਈ ਕੀਤੀ ਅੱਗੋ ਹੁਸੈਨ ਪਿੱਛੋਂ ਫਕੀਰ ਅੱਠਵੇਂ ਕਦਮ ਤੇ ਹਾਈ ਹੁਸੈਨ ਦੇ ਅੱਗੋ ਫਕੀਰ ਵਾਲੇ ਹੱਥ ਬਣ ਕੇ ਆਦੇ ਜੇਕੋ ਮੈਂ ਵਾਲਾ ਰੋਂਦਾ ਤੂੰ ਦਾ ਪਿਓ ਏ ਸਾਰੇ ਰਾਜ ਖੁੱਲਦੇ ਨੇ ਜਵਾਨੀ ਰਾਜਮਾਨੇ ਨਾਵੇਂ ਕਦਮ ਤੇ ਵਰਤ ਗੁਵਾਲੇ ਜੇ ਕੋ ਮੈਂ ਵਧਰ ਉਹਨਾਂ ਤੈਡਾ ਆਈ ਸਹੀ ਦਾਦਾ ਮੈਂ ਪਿਆ ਦਾ ਚੁੱਪ ਲਗਾ ਸੈਦਾਂ ਛੇ ਕਦਮਾਂ ਤੇ ਤੜਫਦਾ ਹੋਇਆ ਪੁੱਤਰੇ ਫਕੀਰ ਸਹੀ ਦਾਦਾ ਭੱਜੇ ਦੱਸਾਂ ਹੀ ਹੋਏ ਹੁਸੈਨ ਦੇ ਖਾਮੋਸ਼ ਨਾ ਟੁਰ ਸਕਦਾ ਨਾ ਬੋਲ ਸਕਦਾ ਚੁੱਪ ਕਰਕੇ ਅਲੀ ਅਕਬਰ ਤੋਂ ਦੇਖਦੇ ਬਾਦਸ਼ਾਹ ਤੋਂ ਦੇਖਦੇ ਬਾਤ ਆਸਮਾਨ ਦੇ ਪਾਸੇ ਦੇਖ ਕੇ ਆਦੇ ਅੱਲਾ ਜਾਣੇ ਇਹ ਕੌਣ ਨੇ ਚਿੱਟੀ ਦਾੜੀ ਵਾਲੇ ਮੈਨੂੰ ਲਿਖਾ ਹੈ ਬੇਨਿਆਜ਼ ਤੇ ਬੇਨਿਆਜ਼ ਆਸ਼ਿਕ ਬੇਨਿਆਜ਼ੀ ਨਾਲ ਪੋਤਰ ਦਾ ਬਿਠਾ ਹੈ ਬਸ ਬੇਨਿਆਜ਼ ਦੇ ਪਾਸੇ ਦੇਖ ਕੇ ਆਦੇ ਮੈਂ ਤੇਰੀ ਰਾਹ ਵਿੱਚ ਦਿੱਤਾ ਹੈ ਇਜਾਜ਼ਤ ਹੈ ਭੰਨਾ ਸ਼ਹੀਦ ਸਮਝ ਕੇ ਪੰਚਾ ਰੋ ਖੈਮੇ ਖਿਲਵਨ ਜਿਹੜੇ ਚਿੱਟੀ ਦਾੜੀ ਵਾਲੇ ਬੈਠੇ ਹੋ ਭਾਵੇਂ ਛੀ ਕਦਮ ਹਨ ਜਿਤਨਾ ਉਬਾਲਾ ਟੁਰ ਸਕਦਾ ਹੀ ਟੁਰੇ ਜਵਾਨੀ ਮਾਣੇ ਨਾਲ ਬੈਠਾ ਨਹੀਂ ਜਾਣ ਪਏ ਦਾੜੀ ਚੁੰਕਿਆ ਦੇ ਅੱਖੀ ਭਾਲ ਬਾਬਾ ਮੇ ਲੜਾਈ ਹੈ ਕਿਆ ਬਾਤ ਹੈ ਬਾਣੀ ਕਿਆ ਬਾਤ ਹੈ ਮੈਂ ਕਿ ਇੱਕ ਲਫ਼ਜ਼ ਤੇ ਇੱਕ ਬੰਦ ਪੜਨਾ ਜਿਹੜੇ ਸ਼ਹੀਦ ਕੋਲ ਪਹੁੰਚ ਸਕਣ ਸੈਯਦਾਦਾ ਉਹਦਾ ਸਰ ਚਾ ਕੇ ਸਾਨੂੰ ਤੇ ਰੱਖਦੇ ਹਨ ਅਬਾ ਲਹਾ ਕੇ ਸ਼ਹੀਦ ਦੇ ਮੂੰਹ ਤੋਂ ਮਿੱਟੀ ਕੁਰੇਂਦਾ ਹੈ ਜਿਹੜੇ ਜਵਾਨ ਬੈਠੇ ਹੋ ਮੈਨੂੰ ਲਿਖਾ ਹੈ ਪਹਿਲਾ ਸ਼ਹੀਦ ਅਲੀ ਅਕਬਰ ਪੁੱਤਰ ਦਾ ਸਰ ਜਾਨੂ ਤੇ ਰੱਖਸ ਅਬਾ ਲਹਾ ਕੇ ਇਰਾਦਾ ਕੀਤਾ ਮਿੱਟੀ ਪੂੰਜਾ ਹੇਕਤ ਇੱਥਾ ਜਵਾਨ ਦਾ
ਅੱਖ ਖੁੱਲੀਏ, ਪਿਓ ਦਾ ਚਿਹਰਾ ਦੇਖ ਕੇ ਸਜਾਤ ਵਧਾ ਕੇ ਆਂਦੇ ਆ ਬਾ ਮੈਂ ਬੁੱਢੇ, ਉਹ ਚਿਹਰਾ ਝੁਕਾਓ। ਹੁਸੈਨ ਚਿਹਰਾ ਝੁਕਾਇਆ ਨੀ, ਅਕਬਰ ਪਿਓ ਦੇ ਮੂੰਹ ਤੋਂ ਮਿੱਟੀ ਖੋਜ ਕੇ ਪੁੱਛਿਆ ਬਾਬਾ ਮੈਂ ਤਸਵੀਰ ਤੂੰ ਛਾਣਾ ਮੇਰੇ ਮੂੰਹ ਤੇ ਮਿੱਟੀ ਹੈ, ਤੇਰੇ ਮੂੰਹ ਤੇ ਮਿੱਟੀ ਕਹਿ ਲਈਏ। ਬਾਬਾ ਜੀ ਦੋ ਗੱਲਾਂ ਕੀਤੀਆਂ ਬਾਦਸ਼ਾਹ ਇਮਾਮ ਹੁਸੈਨ ਮੀਆਂ ਜੀ, ਇੱਕ ਤੁਹਾਡੇ ਨਾਲ ਕੀਤੀ ਸੀ ਮੋਮਨਾ ਨਾਲ, ਸਲੀ ਆਵੇ ਹੁਸੈਨ ਦਾ ਸ਼ਬਾਨ ਹੈ ਨਾ, ਮੇਰੀ ਕੌਮ ਦੇ ਜਵਾਨਾਂ ਦੀਆਂ ਸ਼ਾਦੀਆਂ ਹਨ, ਜਿਹੜੇ ਚਿੱਟੀ ਦਾੜੀ ਵਾਲੇ ਬੈਠੇ ਅਕਬਰ ਦਾ ਪਿਉ ਪੀ ਯਾਦ ਆਵੇ, ਜਿਹੜਾ ਪੁੱਤਰ ਕੋ ਸਿਹਰਾ ਪਵਾਏ ਮੇਰਾ ਅਕਬਰ ਬੁਲਾਏ ਨਹੀਂ, ਤੈਂ ਕਿਵੇਂ ਯਾਦ ਕਰਨਾ ਹੈ। ਮਸਜਿਦ ਦਾ ਦਰਵਾਜ਼ਾ ਹੋਵੇ, ਬਿਰਾਦਰੀ ਇਕੱਠੀ ਹੋਵੀ, ਸੱਜੇ ਹੱਥ ਚ ਵੀ ਸਿਹਰਾ, ਸਾਹਮਣੇ ਉਹ ਵੀ ਜਵਾਨ ਬੱਚੜੇ ਦਾ ਚਿਹਰਾ, ਇੱਕ ਜ਼ਾਕਿਰ ਸਦਾਕਾ, ਹਰ ਇਲਾਕੇ ਦੇ ਹੁਸੈਨ ਦੇ ਜ਼ਾਕਿਰ ਬਣਦੇ ਨੇ, ਜੇ ਕੋਈ ਇੱਕ ਬੰਦ ਆਉਂਦਾ ਹੋਵੇ ਸੱਜ ਜ਼ਾਕਿਰ ਦੇ ਪਾਸੇ ਦੇਖ ਕੇ ਆਖ ਪੜ੍ਹ ਲਈ ਅਕਬਰ ਦੀ ਲੁੱਟੀ ਹੋਈ ਜੰਗ ਦਾ ਬੰਦ ਲੈ ਲਿਓ, ਬੰਦ ਪੜੇ ਪੁੱਤਰ ਦੀ ਪੇਸ਼ਾਨੀ ਤੇ ਸਿਹਰਾ ਰੱਖ ਕੇ ਕਰਬਲਾ ਦੇ ਪਾਸੇ ਮੋਹ ਕਰਕੇ ਆਖੇ ਮੈਂ ਇਹੋ ਕੁਝ ਫਰਦਾ ਮੈਂ ਯਾਰ ਮੈਂ ਸਾਰੀਆਂ ਗੱਲਾਂ ਛੋਟੇ ਮੈਂ ਸਾਸੇ ਪੁੱਤਰ ਕੋ ਚੈਸ ਜਿਤਨਾ ਸੌਖਾ ਮੈਂ ਆਖਾਂ ਇਤਨਾ ਸੌਖਾ ਚਾਹਿਆ ਨਿਸ ਪੰਜੀ ਕਦਮਾਂ ਤੇ ਪਹੁੰਚਿਆ ਜਿਵੇਂ ਨਬੀ ਖੜੇ ਹਨ ਹਰ ਨਬੀ ਅਲੀ ਦੀ ਮਿਹਨਤ ਕੀਤੀ ਯਾ ਅਲੀ ਤੂੰ ਨਬੀਆਂ ਦਾ ਨਾਸਿਰ ਹੈ ਹਰ ਸਾਹਿਬ ਸ਼ਰੀਅਤ ਨਬੀ ਦੀ ਸ਼ਰੀਅਤ ਦਾ ਹੁਕਮ ਹੈ ਜਿਹਦੇ ਹੋ ਮੈਨੂੰ ਪੀਓ ਨਜ਼ਾ ਜਿਹੜੇ ਸਮਝਣ ਵਾਲੇ ਬੈਠੇ ਮਿਹਰਬਾਨੀ ਕਰ ਹੁਸੈਨ ਕੋਲ ਅਕਬਰ ਕੇ ਨਰਸ਼ ਢੰਦ ਛਵੀਵਾਂ ਕਦਮ ਚਾਹੇ ਸਮੋਂਡੇ ਤੇ ਹੱਥ ਹੈ ਨਾਨੇ ਦੀ ਸ਼ਰੀਅਤ ਮੰਨਣ ਕਰਦੀ ਅਕਬਰ ਮੰਨਦੇ ਬੇਨਿਆਦੀ ਨਾਲ ਪੁੱਛਸ ਤੁਸਾਂ ਕੌਣ ਹੋ ਆਦੇ ਨਬੀਆਂ ਦਾ ਨਾਸਿਰ ਤੇਰਾ ਬਾਬਾ ਅਲੀ ਆਦੇ ਮਿੰਨਤ ਲਾ ਨਾਨੇ ਦੇ ਰੱਲੇ ਬੰਨ ਖੜ ਸਰ ਬੁਲੰਦ ਕਰ ਖੜ ਮਿੰਨਤ ਲਾ ਨਾਨੇ ਤਾਜ ਲਹਾ ਕੇ ਸਰ ਛੋੜੇ ਤਾਜ ਚਾਹ ਮੇਰੇ ਨਾਨੇ ਦੇ ਸਰ ਤੇ ਰੱਖ ਹੁਸੈਨ ਵੀ ਆ ਗਈ ਤਾਜ ਭਾਈ ਤਾਜ ਦੀ ਖਾਤਰ ਮੈਂ ਅਕਬਰ ਹੁੰਦੇ ਮੈਂ ਬਿਸਮਿਲਲਾ ਕਰਾਂ ਮੈਂ ਖੈਮੇ ਖੇਨਾ ਗਰੀਬ ਸਿਰਫ ਇੱਕ ਬੰਦ ਪੜਨ ਅੱਲਾ ਨ ਕਰੇ ਪਿਉ ਹੋਵੇ ਬੁਝੜਾ ਮੁਖਤਿਆਰ ਸ਼ਾਹ ਜੀ ਬੱਚੜਾ ਹੋਵੇ ਜਵਾਨ ਹੋਵੇ ਜ਼ਖਮੀ ਸਾਹ ਹੋਵੇ ਨ ਆਖਰੀ ਬਾਬਾ ਪਿਉ ਯਕੀਨ ਥੀ ਮੈਨੇ ਹੁਣ ਬੱਚੜਾ ਨਹੀਂ ਰੰਗੀ ਦੇ ਜਿਹੜੇ ਜਵਾਨ ਬੈਠੇ ਹੋ ਕੋਈ ਪਿਉ ਪੁੱਤਰ ਕੋ ਮਿੱਟੀ ਤੇ ਸਮੈ ਸੀ ਖੋਲੋ ਮੇਰੇ ਨਾਲ ਮੈਂ ਮਜਲਿਸ ਦੀ ਇੱਜ਼ਤ ਦੀ ਕਸਮ ਹੈ ਬਾਦਸ਼ਾਹ ਇਮਾਮ ਹੁਸੈਨ ਇਸੇ ਰੰਗੀ ਚੈਲੀ ਅਕਬਰ ਕੋ ਗਰਮ ਰੇਤ ਸਮਾਜ ਤੇਰੀ ਜਵਾਨੀ ਹੋਵੇ ਅੱਲਾ ਤੋਂ ਪੁੱਛਦਾ ਮੈਂ ਬਿਸਮਿਲਾ ਕਰਾਂ ਸੈਦਾ ਹਾਂ ਵਸਦੇ ਰਹੋ ਜ਼ਫਰ ਮੀਆਂ ਇੱਕ ਬੰਦ ਪੜਾਉਣਾ ਹੀ ਬਾਜੀ ਜਾਦੇ ਤੇ ਬੰਦ ਪੜਾਉਣਾ ਹਾਏ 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 ਇਨ ਮੈਂ ਟਾਈਮ ਗਰੀਬ ਹੁਸੈਨ ਜਿਵੇਂ ਉਜੜੋ ਜਾਂ ਮਾਲੀ ਬਹਦਾ ਹੈ ਯਾਰ ਤੁਹਾਡੇ ਬੱਚੜੇ ਦੀਆਂ ਨਾ ਅਕਬਰ ਦੇ ਨਾਲ ਆਏ ਨੂੰ ਸਦਕੇ ਜਵਾਨ ਔਲਾਦਾਂ ਦੇ ਕਹਿਲੇ ਬੱਚੜੇ ਦੇ ਜ਼ਖਮੀ ਹੱਥ ਚੁੰਮਦੇ ਨੇ ਕਹਿਲੇ ਸੋਹਣੀਆਂ ਸੋਹਣੀਆਂ ਅੱਖੀ ਕਹਿਲੇ ਪੇਸ਼ਾਨੀ ਤੇ ਬਹੁਤ ਸਾਰੇ ਕਿਹਾ ਜਾ ਬਾਲੀ ਤਿਆਰੀ ਨਖਰੇ ਮੇਰੀਆਂ ਭੇੜੀ ਕੁਆਵਣ ਦੇ ਮੇਰਾ ਭੇੜੀ ਨਾਲ ਵਾਦੇ ਜੀਂਦਾ ਮਿਲੇ ਸਾ ਅਲੀ ਅਕਬਰਾਂ ਦੇ ਬਾਬਾ ਆਪਣੀ ਆਪਣੀਆਂ ਭੇੜੀ ਦੇ ਨਸੀਬ ਤੁਹਾਡਾ ਆਪਣੀਆਂ ਨਾਲ ਵਾਦੇ ਮੇਰਾ ਆਪਣੀ ਨਾਲ ਅੱਜ ਦਵਾ ਯਾਰ ਇਹਦਾ ਸੋਹਣਾ ਵੀਰਿਆ ਅੱਲਾ ਗਵਾਏ ਗਏ ਯਕੀਨ ਥੀ ਜਸ ਜੋ ਬਚਦਾ ਨਹੀਂ ਹੁਸੈਨ ਭਾਈ ਜੀ ਅਬਾਦ ਹਈਏ ਮੇਰੇ ਖੈਮੇ ਦੇ ਪਾਸੇ ਅਬਾਦ ਦਰ ਵਧਾ ਪਿਆ ਦਾ ਮੈਂ ਜਿੰਨਾ ਮਿਲਣਾ ਹੈ ਮੇਰੇ ਅਕਬਰ
Yeah.
علی اکبر دے تانو باہر تھی وہ لگیاں بچڑے دے لب تو ہر ایک ہوئے نیڑے بہ گیا دے کچھ منگنا ہے آدھے بابا میں مت منگا تے تو سڈا لو حسین دے مویا کڑ مار سنا ہوئی جوان مردے نے منگے تے بڈھے پیو نہ لو اکر میں کیا وے ناراض نہ میں کچھ چھڑی پھیر لا Shut up!